डाकू जरूर सी। हाँ जी, जरा बंदा एक डाकू हो के इज्जत करता ना, वो डाकू नहीं है। इज्जत खराब होती है तो उन्होंने अपनी जनी अस ना घर वाली मार दी। फैमिली उत्थे हैगी है कानीपुर, कानीपुर मेरे ख्याल शायद पाक पढ़ना चले गया हूँ, क्यों उन्होंने जान नहीं पाजी आप लाई रखी। उन्हें आखिर जिंदी हिम्मत इतने आ जाओ, साढ़े नाल पहले मुकाबला करो फिर जाए जी ना हिंदू मामले। मैं 15 दिन रोटी नहीं खाधी, 15 दिन रोटी नहीं खाधी। पिंड साडा सी कुमारी वाला, कुमारी वाला पिंड, जमीन साडी हैगी सी कानीपुर। अच्छा, कुमारी वाला पिंड नू केड़ा जिला लगदा सीगा? मिंट गुमरी। मिंट गुमरी, हाँ जी, तहसील पागपर। उत्थे जो तुसी रहिंदे सीगे? हाँ जी। ते मुसलमान भाईचारे दे लोग रहिंदे सी तुहाडे पिंड दे विच? रहिंदे सी। पिंड किस टाइप दा हैगा सी? पिंड उस दे तां दरम्याना ही सीगा, बहुता शोदार नहीं सी। कुछ कुछ उंदे मकान हैगे सन पक्के, बहुत तकरीबन कच्चे गए सन मकान। अच्छा, ते मुसलमान भाईचारे दे जिहड़े हैगे सी लोग, उन्हां नाल तुहाडा दरमेला किवें सीगा? पैना परमा तरह, पैना परमा सारा वर्तना ब्याह शादी ते बिल्कुल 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 ते कदर भी करते सन, कदर भी करते सी। बापू जी, मैं सुनया भी उस पिंड दे विच जग्गे डाकू ने डाका मारिया सी, मारिया सी, है पता कोई जानकारी हैगी तुहानू? ओ इस तरह जी, मां दसदी सी। अच्छा, तुहाडे माता जी दसदे सी? दसदे सन भाई गुरबख्श लाल काड़ा बड़ा तगड़ा बंदा सीगा, ओनू फड़ के लिया भी धूआ के घर का बुआ खोल। अच्छा, उन्होंने कुंडा अंदरू लाया भी सी। हाँ जी, जग्गा डाकू इन्ना जवान सी, कहिंदा मैं कंध किवें टप्पां, तैनूं कंध ही टप्पा दिंदे आ। उन्हें दौड़िया तो बाल लिया। अच्छा, ऐं कीता ते कंध दे परले पासे, एड्डा तगड़ा सीगा जग्गा? जग्गा तगड़ा सी। जग्गा बनिया किवें? जग्गा दा डाकू बनिया किवें है वह भी तुम दसना मैं। हाँ जी, जग्गे की भैन नू किसी ने छेड़खानी की, उन्होंने मार दिता। अच्छा, मारिया तो इन्हें इनके मन च आया भी ये काम माड़ा होया। इन्हें फिर जिन्ना बंदा मारिया सी ना उन्होंने पकड़ के ए बाहों दो लैके दो बंदे मार दिते, कुट के मारते, कुट के मार दिते, मारते तो फिर पुलिस तो आना ही। हाँ जी, फिर बागी हो गया, डाकुआ ना डाल गया, यारी बन गई। एक एक नाई रखे हुआ थी इन्होंने। अच्छा, नाल आपदे जो कंधारिया डाका मारे ना, रैलपुर डाका मारे ने, कंधारिया डाका मारे ने, उदो फिर उन्होंने सहजता ने घट नाई नू। हाँ, नाई कहता मैं कम करा बराबर तेन हिस्सा घट, उन्हें सारे ने मार दिता। अच्छा, ये कांड होया। तुसी बापू जी दस्या भी तुहाडी माता जी ने दसी गल, माता जी ने देखा सीगा? हाँ हाँ हाँ, माता जी देखा, बड़ा बड़ा लम्मा जवान तगड़ा सीगा, तगड़ा जवान सी। उन्होंने उन्होंने को कुछ नहीं लुटिया इन्होंने माता जी को? ना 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 ना, कहना पैना तुसी मेरे पैना जे। अच्छा, तुसी बेफिक्र हो कि जिस मर्जी तुरी फिरो, अभी सर हड्डियां लुटनिया डंग वाली, मतलब बड़िया हड्डियां लुटिया ने, बड़े लोगों ने लुटना है, तो अभी गरीबों ने कुछ नहीं आखना। मतलब गरीबों का दिया बैणा का इज्जत ही करता सी? इज्जत करता सी। अच्छा, देखो ये डाकू जरूर सी। हाँ जी, जरा बंदा एक डाकू हो के इज्जत करता ना, वो डाकू नहीं है, वो डाकू नहीं है। तुसी उत्थे मतलब तुहाडे मुस्लिम भाईचारे के लोग भी हैगे सी, शायद वो वेखते पे हुण तुहानू इस टाइम ते, जिन्हां दे नाल तुसी खेडदे सी या स्कूल पढ़न जांदे हुंदे सीगे? उन्होंने याद नहीं, याद नहीं। अच्छा, चलो जदों बापू जी वंड हुई है जी, जी तुहानू किन्ने दस्या सीगा भी दो देश बन गए या किवें?
ਇਹ ਤਾਂ ਜਦੋਂ ਉੱਥੇ ਕਤਲਾਮ ਹੋਈ ਹੈ ਨਾ, ਹਾਂਜੀ, ਜਦੋਂ ਇੱਧਰ ਬੰਦੇ ਗਏ ਨਾ, ਰੌਲਾ ਉਦੋਂ ਹੀ ਪਿਆ। ਪਹਿਲਾਂ ਕੋਈ ਪਤਾ ਨਹੀਂ ਕਿਸੇ ਨੂੰ ਵੀ ਕੀ ਹੋਣਾ ਅਤੇ ਕੀ ਨਹੀਂ ਹੋਣਾ, ਅਤੇ ਇਸ ਤਰ੍ਹਾਂ ਪਤਾ ਹੁੰਦਾ ਅਗਲੇ ਛੱਡ ਕੇ ਪਾਸੇ ਹੋ ਜਾਂਦੇ। ਇੱਕੇਦਮ ਹੀ ਚੱਲ ਗਿਆ ਸਾਰਾ ਕੁਝ ਜੀ, ਇੱਕਦਮ ਚੱਲ ਗਿਆ। ਅਤੇ ਤੁਹਾਡੇ ਪਿੰਡ ਦੇ ਵਿੱਚ ਵੀ ਹੋਇਆ ਸੀ ਕੋਈ ਇਸ ਤਰ੍ਹਾਂ ਦਾ ਕਾਂਡ? ਕਾਂਡ ਕੀ ਕਤਲਾਮ ਹੋਈ ਹੈ ਪਿੰਡ ਦੇ ਵਿੱਚ ਵੀ? ਪਿੰਡ ਦੇ ਵਿੱਚ ਨਹੀਂ ਹੋਈ। ਅੱਛਾ, ਇੱਥੇ ਕੁਮਾਰੀ ਵਾਲੀ ਹੋਈ ਹੈ। ਕੁਮਾਰੀ ਵਾਲੀ ਹੋਈ ਹੈ? ਕਾਣੀਪੁਰ। ਅੱਛਾ, ਉੱਥੋਂ ਤੁਸੀਂ ਕਾਣੀਪੁਰ ਆ ਗਏ, ਮਤਲਬ ਵੰਡ ਦੇ ਦੌਰਾਨ? ਨਹੀਂ, ਪਹਿਲਾਂ ਹੀ ਅਸੀਂ ਆ ਗਏ ਸੀ, ਪਹਿਲਾਂ ਸਾਡੀ ਜ਼ਮੀਨ 'ਤੇ ਆ ਗਏ ਸੀ ਨਾ। ਅੱਛਾ, ਸਾਡੀ ਜ਼ਮੀਨ ਸੀ ਕਾਣੀਪੁਰ, ਉੱਥੇ ਸਾਡੇ ਸਾਡੇ ਸ਼ਰੀਕ ਸਾਰੇ ਉੱਥੇ ਰਹਿੰਦੇ ਸੀ, ਜਿਹੜੇ ਕੋਲ ਨੌਲਾ 'ਚ ਬੈਠੇ ਹੋਏ ਨਾ। ਅੱਛਾ, ਅਤੇ ਉੱਥੇ ਕੋਈ ਇਸ ਤਰ੍ਹਾਂ ਦਾ ਕਾਂਡ ਹੋਇਆ ਹੋਵੇ ਜਾਂ ਕਿ ਉੱਥੇ ਵੀ ਸ਼ਾਂਤੀ ਰਹੀ ਹੈ? ਉੱਥੇ ਤਾਂ ਕਾਂਡ ਕੋਈ ਨਹੀਂ ਹੋਇਆ। ਹਾਂ, ਫਿਰ ਤੁਸੀਂ ਆਏ ਕਿਹੜੀ ਸਾਈਡ ਤੋਂ ਉੱਥੋਂ? ਅਸੀਂ ਉੱਥੋਂ ਆਇਆ ਜੀ ਸੁਲੇਮਾਨ ਦੀ ਹੈਡ ਤੋਂ। ਸੁਲੇਮਾਨ ਕੀ ਹੈਡ ਤੋਂ? ਅਸੀਂ ਇੱਥੋਂ ਲੰਘੇ ਹਾਂ। ਕਿਹ 'ਤੇ ਆਏ ਸੀਗੇ? ਤੁਰ ਕੇ। ਤੁਰ ਕੇ? ਸੁਲੇਮਾਨ ਕੀ ਹੈਡ ਉੱਥੋਂ ਕਿੰਨੀ ਕੁ ਦੂਰ ਪੈ ਜਾਂਦਾ, ਕਿੰਨੇ ਮੀਲ ਕੋ? ਤਕਰੀਬਨ ਮੇਰੇ ਖਿਆਲ ਤਾਂ ਪੂਰਾ ਯਾਦ ਤਾਂ ਨਹੀਂ ਆਉਣਾ, 18-20 ਮੀਲ ਤਾਂ ਹੋਣਾ ਹੀ ਹੈ। 18-20 ਮੀਲ ਘੱਟ ਤੋਂ ਘੱਟ। ਘੱਟੋ ਘੱਟ? ਹਾਂਜੀ। ਕਿੰਨੀ ਦੇਰ ਲੱਗੀ ਤੁਹਾਨੂੰ ਉੱਥੇ ਆਉਣ 'ਤੇ? ਸਾਨੂੰ 2 ਦਿਨ ਲੱਗ ਗਏ। 2 ਦਿਨ ਲੱਗ ਗਏ। ਲੰਬਾ ਸੀਗਾ ਕਾਫਲਾ, ਕਿੰਨੇ ਕੁ ਲੋਕਾਂ ਦਾ? ਕਾਫਲਾ ਕਾਫੀ ਲੰਬਾ ਸੀ। ਕਾਫੀ ਲੰਬਾ ਸੀਗਾ। ਤੁਸੀਂ ਇੱਕ ਦੱਸਿਆ ਕਿ ਸਾਡੇ ਰਿਸ਼ਤੇਦਾਰ ਰਹਿੰਦੇ ਸੀ ਬਸ਼ੀਰਪੁਰ, ਉੱਥੇ ਵੀ ਕੋਈ ਉਹਨਾਂ ਦੇ ਨਾਲ ਵਾਪਰੀ ਘਟਨਾ ਜਾਂ? ਵਾਪਰੀ ਉੱਥੇ ਵੀ ਕੀ ਕਰਦੇ ਸੀ, ਜਵਾਨ ਕੁੜੀਆਂ ਲੈ ਜਾਣੀਆਂ। ਹਾਂਜੀ, ਲੈ ਜਾਣੀਆਂ ਅਤੇ ਉਹਨਾਂ ਨੇ ਦੇਖਿਆ ਵੀ ਇਹ ਤਾਂ ਆਪਣਾ ਕੰਮ ਮਾੜੀ ਹੈਗੀ, ਆਪਣੀ ਇੱਜ਼ਤ ਖਰਾਬ ਹੋ ਗਈ ਇਸ ਤਰ੍ਹਾਂ। ਠੀਕ। ਉਹਨਾਂ ਨੇ ਆਪਣੀਆਂ ਜਣੀਆਂ ਦੇ ਨਾਲ ਘਰ ਵਾਲੀਆਂ ਮਾਰ ਦਿੱਤੀਆਂ। ਜਨਾਨੀਆਂ ਮਾਰਤੀਆਂ? ਮਾਰਤੀਆਂ। ਤਕਰੀਬਨ ਸਾਡੀ ਰਿਸ਼ਤੇਦਾਰੀ ਸਾਡੀ ਬੋਏ ਰੱਖਦੇ ਹੋ? ਸਾਰੇ ਰਿਸ਼ਤੇਦਾਰ ਹੈਗੇ ਸੀ ਤੁਹਾਡੇ, ਹੈ ਨਾ? ਅਤੇ ਉੱਥੋਂ ਫਿਰ ਤੁਸੀਂ ਸਾਰਾ ਪਰਿਵਾਰ ਆ ਗਏ ਸੀਗੇ ਜਾਂ ਕੋਈ ਤੁਹਾਡੇ ਪਰਿਵਾਰ ਦਾ ਮੈਂਬਰ ਉੱਥੇ ਵੀ ਰਹਿ ਗਿਆ? ਰਹਿ ਗਿਆ ਸਾਡਾ ਰਿਸ਼ਤੇਦਾਰੀ ਵਿੱਚ ਚਾਚਾ ਰਹਿ ਗਿਆ। ਚਾਚਾ ਰਹਿ ਗਿਆ ਸੀ ਉੱਥੇ? ਕੀ ਨਾਮ ਸੀ ਉਹਨਾਂ ਦਾ? ਦਿਆਲ ਚੰਦ। ਦਿਆਲ ਚੰਦ ਅੱਜ ਵੀ ਉਹ ਉੱਥੇ ਹੀ ਹੈਗੇ ਨੇ? ਉਹਨਾਂ ਦੀ ਫੈਮਿਲੀ? ਉਹਦੀ ਫੈਮਿਲੀ ਉੱਥੇ ਹੈਗੀ ਹੈ ਕਾਣੀਪੁਰ। ਕਾਣੀਪੁਰ ਹੈਗੀ ਮੇਰੇ ਖਿਆਲ, ਸ਼ਾਇਦ ਪਾਕ ਪੜਨਾ ਚਲੇ ਗਿਆ ਹੁਣ, ਕਿਉਂ ਅੱਜ ਕੱਲ੍ਹ ਪਤਾ ਪਿੰਡ ਤੋਂ ਸ਼ਹਿਰ ਵੱਲ ਜਾਂਦੇ ਨੇ ਲੋਕ। ਜਦੋਂ ਉਹਨਾਂ ਨੂੰ ਜ਼ਮੀਨ ਫਿਰ ਇਸ ਨਹੀਂ ਮਿਲਦੀ ਸੀ ਪਹਿਲਾਂ, ਉੱਥੇ ਲੈ ਕੇ ਬੈਠਾ ਸੀ ਜ਼ਮੀਨ, ਉਹਦੇ ਉਹਦਾ ਬੱਚਾ ਇੱਧਰ ਆ ਗਿਆ, ਇੱਕ ਬੱਚਾ ਇੱਧਰ ਆ ਗਿਆ ਅਤੇ ਉਹ ਉੱਧਰ ਰਹਿ ਗਏ। ਉੱਧਰ ਰਹਿ ਗਿਆ, ਕੁੜੀਆਂ ਵੀ ਤੋਂ ਆ ਗਈਆਂ, ਬੱਚਾ ਵੀ ਆ ਗਿਆ, ਘਰਵਾਲੀ ਵੀ ਆ ਗਈ, ਅਤੇ ਉੱਥੇ ਉਹਦੀ ਘਰਵਾਲ ਨਾਲ ਬਣਦੀ ਨਹੀਂ ਸੀ। ਉਹਨਾਂ ਕਿਹਾ ਵਾ ਹੁਣ ਮੌਕਾ ਹੈਗਾ, ਉੱਥੇ ਉਹਨੇ ਵਿਆਹ ਕਰਾ ਲਿਆ ਮੁਸਲਮਾਨੀ ਨਾਲ, ਵਿਆਹ ਕਰਾ ਲਿਆ ਅਤੇ ਜ਼ਮੀਨ ਫਿਰ ਤਾਂ ਜ਼ਮੀਨ ਚੱਕ ਤਾਂ ਉਹਨਾਂ ਬਣਨਾ ਸੀਗਾ। ਬਿਲਕੁਲ। ਜਿਹੜੀ ਇੱਧਰ ਆਏ ਸੀ ਨਾ, ਜਿਹੜੀ ਸਾਡੀ ਪੁਰਾਣੀ ਚਾਚੀ ਸੀਗੀ, ਉਹ ਫਿਰ ਗਈ ਉੱਧਰ ਪਾਕਿਸਤਾਨ। ਅੱਛਾ, ਪਾਸਪੋਰਟ 'ਤੇ ਗਏ ਉਹਨੇ? ਹਾਂ, ਪਾਸਪੋਰਟ 'ਤੇ ਗਈ। ਹਾਂਜੀ। ਉਹਨੇ ਆਖਿਆ ਮੰਤਰੀ ਨੂੰ, ਅਸੀਂ ਕੀ ਖਾਈਏ, ਇਹ ਤਾਂ ਅੱਛਾ ਬੇਟਾ ਜ਼ਮੀਨ ਮਲ ਕੇ, ਜਿਹੜੇ ਮੇਰੇ ਬੱਚੇ ਮੈਂ ਬੱਚੇ ਕਿਵੇਂ ਪਾ, ਉਹ ਜ਼ਮੀਨ ਇਹਨਾਂ ਨੇ ਮਿਲੀ, ਵਾਧੇ ਮਿਲੀਏ ਕੁਛ ਮਿਲੀਏ, ਪਹਿਲਾਂ ਪਿੰਡ ਹੈਗਾ ਕੋਈ ਬੰਦੇ ਬੱਟੂ ਕੋਲ ਕੋਈ ਪਿੰਡ ਹੈਗਾ, ਉੱਥੇ ਉਹਨਾਂ ਜ਼ਮੀਨ ਕੋਈ ਮਿਲੀ ਹੈਗੀ। ਅੱਛਾ, ਠੀਕ ਹੈ। ਤੁਸੀਂ ਉੱਥੋਂ ਆ ਗਏ ਆ ਸੁਲੇਮਾਨ ਕੀ ਹੈਡ ਤੱਕ? ਹਾਂਜੀ ਹਾਂਜੀ। ਇੱਥੋਂ ਸ਼ਾਂਤੀਪੂਰਵਕ ਆਏ? ਹਾਂਜੀ। ਗੱਡਿਆਂ ਵਗੈਰਾ ਅਤੇ ਗੋੜੀਆਂ ਅਤੇ ਕਿਹੜੇ ਆਏ? ਤੁਰ ਕੇ ਆਏ। ਤੁਰ ਕੇ ਆਏ? ਤੁਰ ਕੇ ਆਏ, ਘਰੋਂ ਕੁਛ ਵੀ ਚੱਕ ਕੇ ਲਿਆਏ, ਸਾਡਾ ਬਾਪੂ ਵੀ ਕੁਛ ਨਹੀਂ ਚੱਕ ਕੇ ਲਿਆਇਆ ਘਰੋਂ, ਇਹਨਾਂ ਆਖਿਆ ਤੱਕ ਹੁਣ ਆ ਜਾਣਾ ਹੈ, ਸਮਾਨ ਜਿਹੜਾ ਹੈ ਚੰਗਾ ਚੰਗਾ ਟੋਆ ਮਾਰਾ ਦੇ ਵਿੱਚ ਪੂਰ ਦਿਓ, ਆ ਕੇ ਕੱਢ ਲਵਾਂਗੇ ਉਹਨਾਂ, ਸਾਡੇ ਆਉਣ ਤੋਂ ਪਹਿਲਾਂ ਸਾਰਾ ਕੁਝ ਖਤਮ, ਸਮਾਨ ਲਿਆ। ਇੱਥੋਂ ਤੁਸੀਂ ਆਏ, ਇੱਥੇ ਕੋਈ ਤਲਾਸ਼ੀ ਵਗੈਰਾ ਹੋਈ ਸੀ? ਨਾ ਨਾ, ਸੁਲੇਮਾਨ ਕਹਿ ਕੋਈ ਤਲਾਸ਼ੀ ਨਹੀਂ? ਕੋਈ ਤਲਾਸ਼ੀ ਨਹੀਂ ਹੋਈ, ਕੁਛ ਨਹੀਂ ਹੋਇਆ। ਇਸ ਤੋਂ ਬਾਅਦ ਅੱਗੇ ਆ ਗਏ ਤੁਸੀਂ ਫਾਜ਼ਿਲਕਾ ਇਲਾਕੇ? ਫਾਜ਼ਿਲਕਾ ਜਾ ਗਏ ਸੀ। ਇੱਥੇ ਫਾਜ਼ਿਲਕਾ ਇਲਾਕੇ ਦੇ ਵਿੱਚ 2 ਸੜਕਾਂ ਸੀਗੀਆਂ ਵੀ, ਇੱਕ ਕਾਫਲਾ ਇੱਧਰੋਂ ਜਾਂਦਾ ਪਿਆ ਇੱਕ ਉੱਧਰੋਂ, ਜਾਂ ਇੱਕੋ ਹੀ ਸੜਕ ਸੀਗੀ? ਨਹੀਂ, ਸੜਕ ਤਾਂ ਇੱਕੋ ਹੀ ਸੀ, ਸੁਲੇਮਾਨ ਜਾਣ ਵਾਲੇ ਸੜਕ ਇੱਕੋ ਹੀ ਹੁੰਦੀ ਸੀ। ਅਤੇ ਕਾਫਲੇ ਦੇ ਵਿੱਚ ਫਿਰ ਤਕਰਾਰ ਨਹੀਂ ਹੁੰਦਾ ਸੀਗਾ ਕਿਤੇ ਮਿਲਦੇ ਸੀ ਤਾਂ?
ਤਕਰਾਰ ਨਹੀਂ ਆਰਮੀ ਨਾਲ ਹੁੰਦੀ ਸੀ ਨਾ ਆਰਮੀ ਨਾਲ ਹੁੰਦੀ ਸੀਗੀ ਆਰਮੀ ਨਾਲ ਹੁੰਦੀ ਆਰਮੀ ਨਾਲ ਤਾਂ ਆ ਨਹੀਂ ਸਕਦੇ ਸੀ ਤੁਹਾਡੀ ਉੱਥੇ ਵੀ ਆਰਮੀ ਨੇ ਸਪੋਰਟ ਕੀਤੀ ਕੋਈ ਨਿਕਲਣ ਦੇ ਵਿੱਚ ਕਿਹਾ ਪੂਰੀ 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 ਉਹ ਤੁਹਾਨੂੰ ਕੱਢ ਕੇ ਲਿਆਈਏ ਉਹ ਕੱਢ ਕੇ ਲਿਆਈਏ ਬਿਲਕੁਲ ਬਿਲਕੁਲ ਆਰਮੀ ਦੇ ਨਾਲ ਅਸੀਂ ਆਏ ਬਾਹਰ ਅੱਛਾ ਅਤੇ ਉਹ ਘੋੜੇ 'ਤੇ ਅੱਗੇ ਪਿੱਛੇ ਹੁੰਦੇ ਹੋਣੇ ਜਾਂ ਜੀਪ 'ਤੇ ਹੈਗੇ ਸੀ ਕਿਸ ਚੀਜ਼ 'ਤੇ ਉਹ ਉਦੋਂ ਘੋੜੇ ਵੀ ਹੁੰਦੇ ਸੀ ਅਤੇ ਜੀਪ ਵੀ ਹੈਗੀ ਸੀ ਆਪਣੇ ਕੋਲ ਗੱਡੀ ਹੈਗੀ ਸੀ ਪਰ ਅੱਜ ਵਰਗੇ ਸਾਧਨ ਨਹੀਂ ਹੈਗੇ ਨਾ ਸਾਧਨ ਵੀ ਥੋੜ੍ਹੇ ਹੁੰਦੇ ਸੀ ਜਿੱਥੋਂ ਮੈਂ ਆਪਣੇ ਪੁਲਿਸ ਵਾਲੇ ਨੂੰ ਇਹ ਵਿਚਾਰੇ ਆਉਂਦੇ ਆ ਟੁੱਟੀ ਸਾਈਕਲ 'ਤੇ ਆਉਂਦੇ ਆ ਅੱਛਾ ਅੱਜ ਜਿੱਥੇ ਦੇ ਆਉਂਦੇ ਹਾਂ ਬਾਪੂ ਜੀ ਤੁਸੀਂ ਸਾਰਾ ਕੁਝ ਕਹਿੰਦੇ ਜੀ ਵੀ ਉੱਥੇ ਰਹਿ ਗਿਆ ਹਾਂਜੀ ਫਿਰ ਅੱਗੇ ਪਰਿਵਾਰ ਇੱਧਰ ਆ ਗਿਆ ਇੱਥੇ ਫਿਰ ਕਿਵੇਂ ਗੁਜ਼ਾਰਾ ਕੀਤਾ ਤੁਸੀਂ ਮਿਹਨਤ ਮਜ਼ਦੂਰੀ ਕਰਕੇ ਬਾਪੂ ਸਾਡੇ ਮਿਹਨਤ ਮਜ਼ਦੂਰੀ ਕਰਕੇ ਗੁਜ਼ਾਰਾ ਕਰਦਾ ਰਿਹਾ ਤੁਹਾਡੇ ਬਾਪੂ ਜੀ ਦਾ ਨਾਮ ਸਰਦਾਰ ਚੰਦਾ ਸਿੰਘ ਦਾਦਾ ਜੀ ਦਾ ਨਾਮ ਹੀਰਾ ਸਿੰਘ ਹੀਰਾ ਸਿੰਘ ਅੱਛਾ ਮਿਹਨਤ ਮਜ਼ਦੂਰੀ ਦੇ ਨਾਲ ਫਿਰ ਤੁਸੀਂ ਇਸ ਕੰਡੀਸ਼ਨ 'ਤੇ ਆ ਗਏ ਇੱਥੇ ਰਹੇ ਫਾਜ਼ਿਲਕਾ ਫਾਜ਼ਿਲਕਾ ਤੋਂ ਫਿਰ ਅਸੀਂ ਚਲੇ ਗਏ ਜਲੰਧਰ ਸ਼ੇਖਾਂ ਵਾਲੀ ਬਸਤੀ ਸਾਡੇ ਨਾਨਕਣ ਦੀ ਮਿਹਨਤ ਮਿਲ ਗਈ ਉੱਥੇ ਅਸੀਂ ਮਿਹਨਤ ਮਜ਼ਦੂਰੀ ਕਰਕੇ ਸਾਰੇ ਬਾਪੂ ਰੋਟੀ ਖਾਣ ਖਵਾਉਂਦਾ ਰਿਹਾ ਮੇਰੀ ਪੜ੍ਹਾਈ ਵੀ ਲੇਟ ਹੋ ਗਈ ਅੱਛਾ ਫਿਰ ਅਸੀਂ ਹਟ ਕੇ ਆ ਗਏ ਜੀ ਸਾਨੂੰ ਕੱਚੀ ਰਾਟ ਮਿਟ ਹੋ ਗਈ ਛਾਪਿਆਂ ਵਾਲੀ ਅਮਲੋਟ ਦੇ ਕੋਲ ਹਾਂਜੀ ਛਾਪਿਆਂ ਵਾਲੀ ਸਾਨੂੰ ਰਾਟ ਮਿੰਟ ਹੋਈ ਕੱਚੀ ਇੱਥੇ ਫਿਰ ਬਾਪੂ ਨੇ ਮੈਨੂੰ ਪੜ੍ਹਨੇ ਪਾਇਆ ਇੱਥੇ ਮੈਂ ਸ਼ਹੀਦ ਮਾਤਾ ਪਾਸ ਕੀਤੀਆਂ ਫਿਰ ਮੈਂ ਆ ਗਿਆ ਫਾਜ਼ਿਲਕਾ 'ਚ ਸਾਨੂੰ ਫਿਰ ਅਲਾਟਮੈਂਟ ਹੋ ਗਈ 52 ਚੋਂ ਇੱਥੇ ਪੁਲਿਮ ਵਿੱਚ ਮੋਜਮ ਪਿੰਡ ਦੇ ਵਿੱਚ ਜਿੱਥੇ ਆਪਾਂ ਹੁਣ ਬੈਠੇ ਹਾਂ ਸਾਨੂੰ 52 'ਚ ਇਹ ਅਲਾਟਮੈਂਟ ਹੋਈ ਹੈ ਅੱਛਾ ਬਾਪੂ ਜੀ ਤੁਸੀਂ ਦੋ ਦੌਰ ਦੇਖ ਲਏ ਇੱਕ ਤਰ੍ਹਾਂ ਦੇ ਹੈ ਨਾ ਜੀ ਜੀ ਉਸ ਦੌਰ ਅਤੇ ਇਸ ਦੌਰ ਦੇ ਵਿੱਚ ਕੀ ਅੰਤਰ ਨਜ਼ਰ ਆਇਆ ਕੀ ਫਰਕ ਨਜ਼ਰ ਆਇਆ ਤੁਹਾਨੂੰ ਇਸ ਦੌਰ ਵਿੱਚ ਉਸ ਦੌਰ ਵਿੱਚ ਦਿਨ ਰਾਤ ਦਾ ਫਰਕ ਹੈ ਕਿਸ ਤਰ੍ਹਾਂ ਦਾ ਫਰਕ ਤੁਸੀਂ ਕਹਿੰਦੇ ਹੋ ਦੇਖੋ ਜੀ ਇੱਕ ਤਾਂ ਕਿਸੇ 'ਚ ਪਿਆਰ ਨਹੀਂ ਰਿਹਾ ਅੱਜ ਪਿਆਰ ਮੁਹੱਬਤ ਹੈ ਨਹੀਂ ਅਤੇ ਪੁੱਤਰ ਦੀ ਪਿਓ ਨਾਲ ਨਹੀਂ ਕਿੰਨਾ ਅੰਤਰ ਪੈ ਗਿਆ ਇਹ ਬੇਗਾਨੇ ਬੰਦੇ ਨਾਲ ਅਸੀਂ ਵੱਧਦੇ ਰਹੇ ਹਾਂ ਭਾਈਚਾਰੇ ਵਿੱਚ ਭਰਾਵਾਂ ਨਾਲ ਵੱਧ ਕੇ ਅੱਜ ਆਪ ਤਾਂ ਨਹੀਂ ਵੱਧਦੇ ਅਤੇ ਉੱਥੇ ਸਾਰਾ ਕੁਝ ਹੁੰਦਾ ਸੀ ਦੇਖੋ ਜੀ ਗੱਲ ਤਾਂ ਹੈਗੀ ਹੈ ਇਹ ਹੁੰਦਾ ਜਿਸ ਤਰ੍ਹਾਂ ਹੁਣ ਸਰਵਣ ਸੀ ਉਹਨੇ ਮਾਤਾ ਕੋਲ ਕਿਰਾਇਆ ਮੰਗ ਲਿਆ ਸੀ ਨਾ ਕਿ ਤੁਹਾਨੂੰ ਚੱਕ ਕੇ ਜਾਂਦਾ ਮੈਨੂੰ ਕਿਰਾਇਆ ਦਿਓ ਉਹਨਾਂ ਕਹਿ ਪੁੱਤਰ ਹੈਗਾ ਤੁਹਾਨੂੰ ਉੱਥੇ ਲੈ ਚੱਲ ਜਿੱਥੋਂ ਲਿਆਇਆ ਅੱਛਾ ਉੱਥੇ ਲੈ ਗਿਆ ਕਹਿੰਦਾ ਹੁਣ ਕਿਰਾਇਆ ਤੈਨੂੰ ਕਿੰਨੇ ਦੇਈਏ ਆ ਜੋੜ ਦਿੱਤੇ ਕਹਿੰਦਾ ਜੀ ਉਹ ਥਾਂ ਹੀ ਹੋਰ ਸੀ ਉਹ ਧਰਤੀ ਨਹੀਂ ਜੀ ਧਰਤਾ ਹੈਗਾ ਹੈ ਮਤਲਬ ਤੁਹਾਨੂੰ ਅੱਜ ਵੀ ਉਹ ਭੂਮੀ ਯਾਦ ਆਉਂਦੀ ਹੈ ਬਿਲਕੁਲ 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 ਦਿਲ ਕਰਦਾ ਤੁਹਾਡਾ ਉਹ ਭੂਮੀ ਦੇਖਣ ਨੂੰ ਆਪਦੀ ਉਹੀ ਜ਼ਮੀਨ ਘਰ ਬਾਰ ਵੇਖਣ ਤਾਂ ਕਰਦਾ ਪਰ ਹੁਣ ਏਜ ਨਹੀਂ ਰਹੀ ਏਜ ਨਹੀਂ ਹੈਗੀ ਉਹ ਵਾਲੀ ਅਗਰ ਕਿਸੇ ਤਰ੍ਹਾਂ ਸਰਕਾਰ ਕਹਿ ਦਿੰਦੀ ਵੀ ਜਿਹੜੇ ਜ਼ਿਆਦਾ ਉਮਰ ਦੇ ਹੈਗੇ ਨੇ ਲੋਕ ਵੀ ਉੱਧਰ ਉਹਨਾਂ ਦਾ ਪਿੰਡ ਸੀਗਾ ਬਚਪਨ ਦੇ ਵਿੱਚ ਉਹਨਾਂ ਨੇ ਉੱਥੇ ਰਹਿੰਦੇ ਨੇ ਵੀ ਤੁਸੀਂ ਇਸ ਸਾਧਨ ਦੇ ਰਾਹੀਂ ਜਾ ਸਕਦੇ ਹੋ ਤਾਂ ਤੁਸੀਂ ਆਪਦਾ ਪਿੰਡ ਪਹਿਚਾਣ ਲਓਗੇ ਰਾਜੇ ਗੱਲ ਹੈ ਪਿੰਡ ਤਾਂ ਸ਼ਾਇਦ ਪਹਿਚਾਣਾ ਜਾਵੇ ਕਿ ਨਾ ਪਹੁੰਚਾ ਜੇ ਹੁਣ ਮੋਜਮ ਹੈਗਾ ਹੈ ਹਾਂਜੀ ਮੋਜਮ ਹੈਗਾ ਹੈ ਥੋੜ੍ਹੇ ਜਿਹੇ ਘਰ ਦੇ ਸੀ ਕੱਚੇ ਮਕਾਨ ਸਨ ਅੱਜ ਦੇਖ ਲਓ ਸਾਰਾ ਮੋਜਮ ਚੜਾ ਨਾ ਇਹ ਫਾਜ਼ਿਲਕਾ ਦੇ ਨਾਲ ਲੱਗਿਆ ਪਿਆ ਕਿੱਥੋਂ ਪਹਿਚਾਣ ਆਵੇਗੀ ਪਹਿਚਾਣ ਹੀ ਨਹੀਂ ਆਉਣੀ ਇਹ ਗੱਲ ਸਹੀ ਤੁਹਾਡੀ ਚਲੋ ਠੀਕ ਹੈ ਬਾਪੂ ਜੀ ਤੁਸੀਂ ਸਾਨੂੰ ਬੜੀ ਵਧੀਆ ਗੱਲ ਦੱਸੀ ਹੈ ਮਤਲਬ ਉਹ ਜਿਹੜਾ ਹੈਗਾ ਸੀ ਦੌਰ ਉਹ ਵਧੀਆ ਸੀਗਾ ਅੱਜ ਦੇ ਨਾਲ ਬਹੁਤ ਚੰਗਾ ਅਗਰ ਵੰਡ ਨਾ ਹੁੰਦੀ ਤਾਂ ਅੱਜ ਉਹੀ ਪਿਆਰ ਮੁਹੱਬਤ ਉੱਦਾਂ ਹੀ ਇੱਥੇ ਬਿਖਰਦਾ ਪੌਦਿਆਂ ਦੇ ਨਾਲ ਪਿਆਰ ਮੁਹੱਬਤ ਲੱਗਿਆ ਹੁੰਦਾ ਮੇਰੀ ਜ਼ਮੀਨ ਸੀ ਪਾਕਿਸਤਾਨ 100 ਕਿੱਲਾ ਜ਼ਮੀਨ ਸੀ 100 ਕਿੱਲਾ ਜ਼ਮੀਨ ਸੀ ਬਾਪੂ ਦਾ ਖੇਤੀ ਨਹੀਂ ਕਰਦਾ ਅੱਛਾ ਮੁਜ਼ਾਹਰੇ ਕਰਦੇ ਸਨ ਅਤੇ ਕੁਝ ਖਾਸ ਕਰਦੇ ਸਨ ਮੁਜ਼ਾਹਰੇ ਤੁਹਾਡੇ ਕੌਣ ਹੈਗੇ ਸੀ ਕੋਈ ਯਾਦ ਹੋਵੇ ਤਾਂ ਇੱਥੇ ਆ ਗਏ ਨਾ ਚੱਕਰਾਂ ਜੁਗੇ ਬੈਠੇ ਰਹੇ ਸਨ ਟੇਕ ਸਿੰਘ ਅਤੇ ਇੱਕ ਬੈਠਾ ਇੱਥੇ ਆਪਣਾ ਬੈਕਾਂ 'ਚ ਇੰਦਰ ਸਿੰਘ ਗੋਗਾ ਅਤੇ ਕੁਛ ਉਹ ਪਾਕਿਸਤਾਨ ਹੁੰਦੇ ਸਨ ਹੋਰ ਸਾਡੇ ਬੁੱਟੋ ਹੈਗਾ ਬੁੱਟੋ ਸੀਗਾ ਕਹਿਮਾ ਬੁੱਟਾ ਬੁੱਟੋ
अच्छा वो सारी खेती करता। अच्छा तुसी बापू जी निकले उत्थे ते उत्थे क्योंकि आंढ गुआंढ तुहाडे मुस्लिम भाईचारे दे लोग भी हैगे सी है ना, चाबियां फिर उन्होंने दे के आए कि नाल ही लै आए सी जी? असीं चाबियां जो बूहे खुले छड्डे, खुले बूहे छड्डते छड्डे उत्थे ते कह दिंदे जो उत्थे छड्डे तां इन्हें की रखना भी मकाना नाल दे चीजा नाल फिर तो मोह ही खत्म हो गया सी, आपकी जान दी बनी सी। समा जरा सी ना वो चंगा सी माड़ा नहीं सी, सानू जे भाईचारा ना होंदा ना अभी असी अज पिछे ना बैठे होंगे, साड़ी हड्डियां खड़े कितने डोल जांदियां, वो भाईचारे ने सानू कढ़िया उत्थे, भाईचारे ने मुस्लिम भाईचारे दे लोग उन्होंने जान नहीं पाजी आप ही लाई रखी, उन्हें कहा जिंदी हिम्मत इतने आ जाओ साढ़े पहले मुकाबला करो फिर जाए जी मैं हिंदुआ मल्ले। अच्छा उन्होंने तुहानू बचा के ते कटता पिंड तो बाद उन्होंने कोई है नाम याद नहीं? ना याद नहीं, ना याद नहीं। उते तुहाडे ते हमला होया सीगा ता उन्होंने मतलब हमला ऐसा जी असी बैठे सी किसे दे करे। अच्छा मुसलमान जिस भाईचारा सी ना उन्होंने घर बैठे जी, बैठे जी ते इधरों मुसलमान आ गए कहते कढ़ो हिंदुआ नू बाहर कढ़ो। अच्छा वो बाबा जने हैगे सन कोई पुत्र कोई भतीजे सारे, उन्होंने आख्या भी पहले साढ़े नाल करो कोई गलबात सानू मारो तो अगर जाओ फिर अगर तुम नहीं जा सकते। अजकल तो नहीं रह रहा, अजकल भरावान का अपने प्यार को नहीं, तो देखो बेगाने बंदे इन्ना करते रहे भरा पटिंडा पिया ना दूजे भराने जाके छुड़ा कोई नहीं, तो उन्होंने तुम्हारी जान बचा दी। साढ़े ताया जड़े ना वो पग बठी सी उन्होंने। अच्छा